सत श्री अकाल जी, मैं तुहाडा अपना सुरिंदर सिंह। सब तो पहला तो स्वागत है तुहाडा एस्टीमेट वाले टीम वालों। साडी टीम का इक्को ही मकसद है कस्टमर की सैटिस्फैक्शन लई। उस सैटिस्फैक्शन के लिए हर पिंड हर शहर दे विच जाने आ ते तुहाडे तक पहुँचाने एक्सपर्ट्स नूं। अज असीं पहुंचे हैं राजपुरा महिंदरगंज मार्केट दे विच बहुत ही मशहूर दुकान है विशाल मोबाइल सोल्यूशन। इन्होंने साडे नाल रजिस्टर्ड कीता सी। मन्निया जांदा है कि यह मोबाइल दे विच एप्पल फोन के हार्डवेयर ते सॉफ्टवेयर का सारा काम करते हैं तो साडे तक रजिस्ट्रेशन हुई तो असीं उस चीज़ नूं वैरीफाई करन पहुंचे हाँ। अज इन्हां नाल गलबात भी करांगे ते टूल्स एंड टैक्नोलॉजीज भी देखांगे कि किवें इस कस्टमर नूं सैटिस्फाई करते हैं। आजो देखिए। हाँ जी विशाल भाजी सत श्री अकाल जी। सत श्री अकाल भाजी। सब तो पहला तो स्वागत है तुहाडा एस्टीमेट वाले टीम वालों। हाँ जी भाजी। ते अज असीं तुहाडे कोल पहुंचे हैं, तुसीं रजिस्टर्ड कीता सी estimate.com दे उत्ते ते असीं अज वेरीफाई करन पहुंचे हैं कि तुसीं कस्टमर्स नूं किवें सैटिस्फाई करदे हो ते हार्डवेयर सॉफ्टवेयर दा काम किवें करदे हो। भाजी बिल्कुल सही सुना तुसीं। ठीक है। साडे कोल काफ़ी दूर तो काम आंदा है रिपेयर दे लई। ओके। ते असीं कस्टमर नूं काफ़ी अच्छी तरह अटेंड करके ते उन्हां नूं सैटिस्फाई करके भेजदे हैं। उन्हां दे काम 'च कोई अगे कोई प्रॉब्लम ना आए ते मतलब काम सारा क्लीन होए। वेरी गुड सर। तो तुसीं वधिया सर्विस दिंदे हो। तुसीं साडे व्यूअर्स नूं दसना चाहते हो कि किहड़े-किहड़े टूल्स एंड टैक्नोलॉजीज तुसीं इस टाइम यूज़ कर रहे हो। टूल्स मेरे कोल बहुत है जी, वाइड रेंज ऑफ टूल्स है। ओके। ते तुसीं भाजी आओ मैं तुहानूं दिखाई दिंदा। वेरी गुड सर। भाजी आओ तुहानूं दिखाईए। ਇਹ ਸਾਡਾ ਸੈਟਅਪ ਹੈ ਜੀ ਇੱਥੇ। ओके। ਇਹਦੇ ਨਾਲ ਅਸੀਂ ਮੋਬਾਈਲ ਦੀ ਜੋ ਵੀ ਮਤਲਬ ਪ੍ਰੋਗਰਾਮਿੰਗ ਹੁੰਦੀ ਹੈ ਉਹਦੇ ਟੂਲਸ ਹੈ ਭਾਜੀ। ਪ੍ਰੋਗਰਾਮਿੰਗ ਦੇ ਟੂਲ ਹੈ जी। iPhone 7 Plus ਤੱਕ ਇਹ ਟੂਲ ਹੈ, 11 Pro Max ਤੱਕ ਇਹ ਟੂਲ ਹੈ। ਇਹ ਸਾਡਾ ਫੇਸ ਆਈਡੀ ਦਾ ਟੂਲ ਹੈ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਕੁਝ ਅਸੀਂ ਮਾਡਲ ਮਤਲਬ ਐਂਡਰੋਇਡ ਦੇ ਵੀ ਕਰਦੇ ਹਾਂ ਤਾਂ ਉਹਦੇ ਲਈ ਵੀ ਅਸੀਂ ਟੂਲ ਰੱਖਿਆ ਹੋਇਆ ਹੈ जी। ਠੀਕ ਹੈ ਜੀ। ਇਹ ਸਾਡੇ ਕੋਲ ਥਰਮਲ ਕੈਮਰਾ ਹੈ ਭਾਜੀ। ਕੁਝ ਲੀਕੇਜ ਹੁੰਦੀ ਹੈ ਫੋਨ ਦੇ ਵਿੱਚ, ਜਿਵੇਂ ਬੈਟਰੀ ਬੈਕਅਪ ਨਹੀਂ ਦੇ ਰਿਹਾ ਕੋਈ ਫੋਨ, ਕੋਈ ਚੀਜ਼ ਅਨਡਿਟੈਕਟੇਬਲ ਹੁੰਦੀ ਹੈ जी। ਉਹਦੇ ਲਈ ਇਹੀ ਮਤਲਬ ਥਰਮਲ ਕੈਮਰਾ ਯੂਜ਼ ਹੁੰਦਾ ਹੈ ਉਸ ਸ਼ਾਰਟਿੰਗ ਨੂੰ ਕੱਢਣ ਦੇ ਲਈ। मतलब माइक्रो काम ਹੁੰਦਾ ਹੈ ਉਹਦੇ ਨਾਲ ਮਾਈਕਰੋ ਕੰਮ ਹੁੰਦਾ ਭਾਜੀ ਐਂਡ ਐਟ ਦਾ ਪੁਆਇੰਟ ਪਤਾ ਚੱਲ ਜਾਂਦਾ ਤੇ ਸਾਡਾ ਟਾਈਮ ਨਹੀਂ ਵੇਸਟ ਹੁੰਦਾ ਇਸ ਤੇ। ਜੀ ਬਿਲਕੁਲ ਠੀਕ ਹੈ। ਉਸ ਤੋਂ ਬਾਅਦ ਭਾਜੀ ਇਹ ਸਾਡਾ ਰਿਪੇਅਰ ਦਾ ਸੈਟਅਪ ਹੈ। ਇਹਦੇ ਵਿੱਚ ਸਾਡਾ ਮਾਈਕਰੋਸਕੋਪ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਅੱਜ ਕੱਲ ਕੰਪੋਨੈਂਟ ਕਾਫੀ ਜ਼ਿਆਦਾ ਛੋਟੇ ਹੁੰਦੇ ਆ, ਸਮਾਲ ਕੰਪੋਨੈਂਟਸ। ਬਿਲਕੁਲ। ਉਹਦੇ ਲਈ ਇਹਦੀ ਲੋਡ ਪੈਣੀ ਹੀ ਪੈਣੀ ਹੈ ਤੇ ਸਾਰਾ ਕੁਝ ਸਾਡੇ ਕੋਲ ਭਾਜੀ ਬ੍ਰਾਂਡਡ ਹੁੰਦਾ। ਓਕੇ। ਕੋਈ ਵੀ ਅਸੀਂ ਪਾਰਟ ਵੀ ਯੂਜ਼ ਕਰ ਰਹੇ ਹਾਂ ਉਹ ਪਾਰਟ ਵੀ ਸਾਡਾ A to Z ਲੈ ਕੇ ਬ੍ਰਾਂਡਡ ਹੀ ਹੋਊਗਾ। ਕੋਈ ਕਸਟਮਰ ਨੂੰ ਤਸੱਲੀ ਬਖਸ਼ ਸੈਟੀਸਫਾਈ ਕਰਦੇ। ਕਸਟਮਰ ਨੂੰ ਇਨ ਕੇਸ ਫਿਊਚਰ 'ਚ ਵੀ ਕੋਈ ਦਿੱਕਤ ਨਾ ਆਏ, ਅਸੀਂ ਪੂਰੀ ਆਪਣੀ ਕੋਸ਼ਿਸ਼ ਕਰਦੇ ਹਾਂ ਕਿ ਫਿਊਚਰ 'ਚ ਵੀ ਕੋਈ ਦਿੱਕਤ ਨਾ ਆਏ ਤੇ ਐਪਲ ਦੇ ਰਿਗਾਰਡਿੰਗ ਉਹਨੂੰ ਕਦੀ ਵੀ ਕੋਈ ਦਿੱਕਤ ਆਏ ਵੀ ਨਾ। ਸਾਨੂੰ ਤਾਂ ਇਹੀ ਹੈ। ਬਾਕੀ ਕਸਟਮਰ ਨੂੰ ਅਸੀਂ ਪੂਰਾ ਇਧਰੋਂ ਸੈਟੀਸਫਾਈ ਕਰਕੇ ਭੇਜਦੇ ਹਾਂ। ਕਸਟਮਰ ਜਾ ਕੇ 4 ਬੰਦਿਆਂ ਨੂੰ ਹੋਰ ਦੱਸੇ ਕਿ ਵਧੀਆ ਕੰਮ ਇੱਥੇ ਹੀ ਹੁੰਦਾ। ਵੈਰੀ ਗੁੱਡ ਸਰ। ਪਤਾ ਕੀ ਹੈ ਜੀ, ਮਾਰਕੀਟ ਬਣਾਉਣੀ ਬੜੀ ਔਖੀ ਹੈ, ਤੁਹਾਡੀ ਬਣੀ ਹੋਈ ਆ। ਇਸ ਦੇ ਨਾਲ ਮੈਂ ਇਹ ਜਾਣਨਾ ਚਾਹੁੰਦਾ, ਇਹ ਜਾਣਕਾਰੀ ਲੈਣਾ ਚਾਹੁੰਦਾ, ਵਿਊਅਰਸ ਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਤੁਸੀਂ ਇਸ ਕੰਮ ਦੇ ਵਿੱਚ ਕਿੰਨੇ ਸਾਲਾਂ ਤੋਂ? ਭਾਈ ਮੈਨੂੰ 11 ਸਾਲ ਹੋ ਗਏ ਇਸ ਕੰਮ ਦੇ ਵਿੱਚ। ਵੈਰੀ ਗੁੱਡ। ਤੇ ਅਸੀਂ 2012 ਤੋਂ ਆਈਫੋਨ ਹੀ ਰਿਪੇਅਰ ਕਰ ਰਹੇ ਹਾਂ। ਓਕੇ। ਹਾਂਜੀ। ਤੇ ਉਸ ਤੋਂ ਬਾਅਦ ਅਸੀਂ ਐਂਡਰੋਇਡ ਦੇ ਮੇਜਰਸ ਬ੍ਰਾਂਡ ਰਿਪੇਅਰ ਕਰਦੇ ਹਾਂ, ਜਿਵੇਂ ਸੈਮਸੰਗ ਹੋ ਗਿਆ, ਓਪੋ, ਵੀਵੋ ਹੋ ਗਿਆ। ਇਹੋ ਜਿਹੇ ਮਤਲਬ ਮੇਜਰ ਬ੍ਰਾਂਡ ਅਸੀਂ ਡੀਲ ਕਰਦੇ ਹਾਂ ਉਹਦੇ 'ਚ। ਮਤਲਬ ਇਹ ਹੈ ਕਿ ਤੁਸੀਂ 11 ਸਾਲਾਂ ਤੋਂ ਮੋਬਾਈਲ ਰਿਪੇਅਰ ਲਾਈਨ ਦੇ ਵਿੱਚੋਂ ਤੇ ਜਿਹਦੇ ਨਾਲ ਕਿ ਤੁਹਾਡਾ ਐਕਸਪੀਰੀਅੰਸ ਬਹੁਤ ਜ਼ਿਆਦਾ ਹੈ। ਹਾਂਜੀ। ਤੁਹਾਡੇ ਕੋਲ ਅਪਡੇਟਡ ਟੂਲਸ ਐਂਡ ਟੈਕਨੋਲॉजीਜ਼ ਵੀ ਨੇ। ਬਿਲਕੁਲ ਭਾਈ। ਜਿਵੇਂ ਭਾਜੀ ਕੋਈ ਵੀ ਚੀਜ਼ ਆਪਣਾ ਮਾਰਕੀਟ 'ਚ ਨਹੀਂ ਆਉਂਦੀ ਹੈ ਤਾਂ ਅਸੀਂ ਨਾਲ ਦੀ ਨਾਲ ਉਸ ਦੇ ਲਈ ਅਪਡੇਟ ਹੁੰਦੇ ਆ, ਉਹਦੇ ਲਈ ਰੈਡੀ ਹੁੰਦੇ ਆ ਕਿ ਉਹ ਫਾਲਟ ਸਾਡੇ ਕੋਲ ਆਏ ਤੇ ਅਸੀਂ ਉਹਨੂੰ ਨਾਲ ਦੀ ਨਾਲ ਕੰਪਲੀਟ ਕਰ ਦਈਏ। ਬਹੁਤ ਲੋੜ ਹੈ ਜੀ ਇਸ ਚੀਜ਼ ਦੀ ਕਿਉਂਕਿ ਜਿੱਦਾਂ ਟੈਕਨੋਲॉजीਜ਼ ਵਧੀਆ ਜਾ ਰਹੀਆਂ ਨੇ, ਮੋਬਾਈਲ ਨਵੇਂ ਤੋਂ ਨਵਾਂ ਆਉਂਦਾ ਜਾ ਰਿਹਾ ਹੈ। ਬਿਲਕੁਲ ਭਾਜੀ। ਕੋਈ ਵੀ ਚੀਜ਼ ਮਤਲਬ ਜੇ ਮਾਰਕੀਟ 'ਚ ਲਾਂਚ ਹੁੰਦੀ ਹੈ, ਜਿਵੇਂ ਫੇਸ ਆਈਡੀ ਦਾ ਹੁਣੀ ਸੋਲੂਸ਼ਨ ਆਇਆ ਸੀ, ਅਸੀਂ ਨਾਲ ਦੀ ਨਾਲ ਸਾਡੇ ਕੋਲ ਵੀ ਫੇਸ ਆਈਡੀ ਦਾ ਸੋਲੂਸ਼ਨ ਅਵੇਲੇਬਲ ਸੀਗਾ ਕਿ ਕਸਟਮਰ ਨੂੰ ਰਾਜਪੁਰੇ ਦੇ ਵਿੱਚ ਰਹਿੰਦੇ ਹੋਏ ਰਾਜਪੁਰੇ ਤੋਂ ਬਾਹਰ ਨਾ ਜਾਣਾ ਪਏ। ਵੈਰੀ ਗੁੱਡ। ਇਹ ਚੀਜ਼ ਨੂੰ ਲੈ ਕੇ ਬੜੀ ਵਧੀਆ ਸੋਚ ਹੈ ਕਿਉਂਕਿ ਕਸਟਮਰ ਨੂੰ ਹੁੰਦਾ ਹੈ ਕਿ ਸਾਡਾ ਮੋਬਾਈਲ ਤੁਹਾਡੇ ਆਪਣੇ ਏਰੀਆ 'ਚ ਠੀਕ ਹੋ ਜਾਏ, ਜਲਦੀ ਟਾਈਮ ਨਾਲ ਠੀਕ ਹੋ ਜਾਏ ਤੇ ਵਧੀਆ ਤਰੀਕੇ ਨਾਲ ਠੀਕ ਹੋਵੇ। ਉਹ ਸਾਰੇ ਸੋਲੂਸ਼ਨ ਤੁਹਾਡੇ ਕੋਲੇ ਮਿਲ ਜਾਣਗੇ। ਹਾਂਜੀ ਬਿਲਕੁਲ ਸਾਰੇ ਸੋਲੂਸ਼ਨ ਆਪਣੇ ਕੋਲ ਹੁੰਦੇ ਆ। ਈਵਨ ਆਪਾਂ ਜਿਹੜਾ ਪਾਰਟਸ ਯੂਜ਼ ਕਰਦੇ ਆ ਕੋਈ ਵੀ ਹੁੰਦਾ ਉਹ ਆਪਾਂ ਜੈਨੂਇਨ ਹੀ ਯੂਜ਼ ਕਰਦੇ ਆ, ਵਧੀਆ ਯੂਜ਼ ਕਰਦੇ ਹਾਂ। ਠੀਕ ਹੈ। ਤੇ ਵਿਸ਼ਾਲ ਜੀ ਜਿਵੇਂ ਹੁਣ ਅਸੀਂ ਤੁਹਾਡੀ ਵੀਡੀਓ ਬਣਾਈ, ਤੁਹਾਡੇ ਐਕਸਪੀਰੀਅੰਸ ਬਾਰੇ ਜਾਣਿਆ, ਤੁਹਾਡੇ ਟੂਲਸ ਐਂਡ ਟੈਕਨੋਲॉजीਜ਼ ਬਾਰੇ ਜਾਣਿਆ ਤੇ ਤੁਸੀਂ ਆਪਣੇ ਜਿਵੇਂ ਵਿਊਅਰਸ ਨੇ ਤੁਹਾਡੀ ਵੀਡੀਓ ਦੇਖਣਗੇ ਐਸਟੀਮੇਟ ਵਾਲੇ ਦੇ ਥਰੂ ਤੁਹਾਡੇ ਕੋਲੇ ਆਉਂਦੇ ਨੇ ਤੇ ਤੁਸੀਂ ਉਹਨਾਂ ਨੂੰ ਕੀ ਬੈਨੀਫਿਟ ਦਿਓਗੇ ਜੀ? ਭਾਜੀ ਉਹਨਾਂ ਨੂੰ ਬੈਨੀਫਿਟ ਇਹ ਹੋਏਗਾ ਕਿ ਪਹਿਲੀ ਗੱਲ ਤਾਂ ਜੋ ਵੀ ਐਸਟੀਮੇਟ ਵੱਲੋਂ ਉਹਨਾਂ ਦਾ ਪ੍ਰਾਈਸ ਡਿਸਾਈਡਡ ਹੋਏਗਾ, ਠੀਕ ਹੈ, ਉਸੇ ਪ੍ਰਾਈਸ ਦੇ ਅਕੋਰਡਿੰਗ ਅਸੀਂ ਕੰਮ ਕਰਾਂਗੇ। ਮਤਲਬ ਉਹ ਡਾਇਗਨੋਸਿਸ ਥੋੜਾ ਬਹੁਤ ਡਾਇਗਨੋਸਿਸ ਦੇ ਕੋਈ ਇੱਥੇ ਚਾਰजेस ਨਹੀਂ ਹੁੰਦੇ ਡਾਇਗਨੋਸ ਕਰਨ ਦੇ। ਠੀਕ ਹੈ ਜੀ। ਡਾਇਗਨੋਸ ਕਰਕੇ ਪ੍ਰੋਪਰ ਉਹਨਾਂ ਨੂੰ ਦੱਸਾਂਗੇ ਕਿ ਇਹਨਾਂ ਦੇ ਇਹ ਚਾਰजेस ਨੇ। ਓਕੇ। ਠੀਕ ਹੈ। ਉਸ ਤੋਂ ਬਾਅਦ ਭਾਜੀ
ਕੋਈ ਵੀ ਕੰਮ ਜਿਹੜਾ ਐਸਟੀਮੇਟ ਵਾਲੇ ਵੱਲੋਂ ਆਊਗਾ ਆਪਣੇ ਕੋਲ, ਉਸ ਤੋਂ ਬਾਅਦ ਆਪਾਂ ਪ੍ਰਾਇੋਰਟੀ ਬੇਸਿਸ ਤੇ ਕਰਨਾ ਕੰਮ, ਤੇ ਫਾਸਟ ਉਹਨਾਂ ਨੂੰ ਸਰਵਿਸ ਦੇਣੀ ਹੈ ਤੇ ਹਾਂਜੀ ਕੁਇਕ ਸਰਵਿਸ ਦੇਣੀ ਹੈ ਤੇ ਉਹਨਾਂ ਨੂੰ ਛੇਤੀ ਸੋਲੂਸ਼ਨ ਦੇਣਾ ਉਹਨਾਂ ਨੂੰ। ਵੈਰੀ ਗੁੱਡ ਸਰ, ਮਤਲਬ ਕਹਿਣ ਦਾ ਭਾਵ ਹੈ ਕਿ ਕੋਈ ਵੀ ਕਸਟਮਰ ਆਂਦਾ ਤੁਹਾਡੇ ਕੋਲ, ਕੋਈ ਵੀ ਕਸਟਮਰ ਆਂਦਾ ਤੇ ਉਹ ਸੈਟੀਸਫਾਈ ਹੋ ਕੇ ਹੀ ਜਾਊਗਾ ਭਾਜੀ, 100% ਸੈਟੀਸਫਾਈ ਹੋ ਕੇ ਜਾਊਗਾ, ਚਾਹੇ ਉਹ ਐਸਟੀਮੇਟ ਵੱਲੋਂ ਆ ਰਿਹਾ ਚਾਹੇ ਉਹ ਕਿੱਧਰੋਂ ਵੀ ਆ ਰਿਹਾ ਆਪਣੇ ਕੋਲ, ਪਰ ਕਸਟਮਰ ਸੈਟੀਸਫਾਈ ਹੀ ਹੋ ਜਾਊਗਾ। ਪੂਰੀ ਅਸ਼ੋਰਟੀ ਹੈ ਇਸ ਚੀਜ਼ ਦੀ। ਮੇਨ ਮੋਟਿਵ ਹੀ ਆਪਣਾ ਇਹ ਹੈ ਕਿ ਆਪਣਾ ਸੈਟੀਸਫੈਕਸ਼ਨ ਇਜ਼ ਬੈਸਟ। ਠੀਕ ਹੈ, ਤੇ ਅੱਜ ਅਸੀਂ ਆਏ ਸੀਗੇ ਜੀ ਰਾਜਪੁਰਾ ਮਹਿੰਦਰਗੰਜ ਮਾਰਕੀਟ ਦੇ ਵਿੱਚ, ਜੋ ਕਿ ਰੇਲਵੇ ਸਟੇਸ਼ਨ ਦੇ ਬਿਲਕੁਲ ਨਾਲ ਹੈ। ਸ਼ਾਪ ਦਾ ਨਾਮ ਹੈ ਵਿਸ਼ਾਲ ਮੋਬਾਈਲ ਸੋਲਿਊਸ਼ਨਸ। ਅੱਜ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਤੇ ਸਾਰੀਆਂ ਮਤਲਬ ਟੂਲਸ ਐਂਡ ਟੈਕਨੋਲੋਜੀਜ਼ ਵੀ ਦੇਖੀਆਂ ਤੇ ਇਹਨਾਂ ਦੇ ਐਕਸਪੀਰੀਅੰਸ ਬਾਰੇ ਵੀ ਜਾਣਿਆ, ਤੇ ਇਹ ਅਸ਼ੋਰਟੀ ਦਿੰਦੇ ਕਿ 100% ਕਸਟਮਰ ਸੈਟੀਸਫਾਈ ਹੋ ਕੇ ਜਾਂਦਾ ਹੈ। ਇੱਦਾਂ ਹੀ ਜੇ ਤੁਹਾਡੀ ਵੀ ਮੋਬਾਈਲ ਸ਼ਾਪ ਹੈ, ਤੁਹਾਡੀ ਵੀ ਮੋਬਾਈਲ ਰਿਪੇਅਰ ਸ਼ਾਪ ਹੈ, ਤੇ ਤੁਹਾਡੇ ਕੋਲ ਵੀ ਅਪਡੇਟਡ ਟੈਕਨੋਲੋਜੀਜ਼ ਐਂਡ ਟੂਲਸ ਹੈ, ਤੁਸੀਂ ਜਲਦੀ ਤੋਂ ਜਲਦੀ ਰਜਿਸਟਰ ਕਰੋ estimatewale.com ਦੇ ਉੱਤੇ। ਜੇ ਤੁਸੀਂ ਯੂਜ਼ਰ ਹੋ, ਜੇ ਤੁਹਾਡੇ ਮੋਬਾਈਲ ਦੇ ਵਿੱਚ ਕੋਈ ਵੀ ਪ੍ਰੋਬਲਮ ਆ ਰਹੀ ਹੈ ਤੇ ਤੁਸੀਂ ਐਪਲੀਕੇਸ਼ਨ ਡਾਊਨਲੋਡ ਕਰਨੀ ਹੈ ਐਸਟੀਮੇਟ ਵਾਲੇ। ਤੁਸੀਂ ਜਾਣ ਸਕਦੇ ਹੋ ਕਿ ਤੁਹਾਡੇ ਏਰੀਆ ਦੇ ਵਿੱਚ ਮੋਬਾਈਲ ਰਿਪੇਅਰ ਮਾਹਿਰ ਕੌਣ ਹੈ, ਤੇ ਤੁਸੀਂ ਜਾਣ ਸਕਦੇ ਹੋ ਕਿ ਤੁਹਾਡੇ ਮੋਬਾਈਲ ਦੇ ਉੱਤੇ ਕਿੰਨੇ ਪੈਸੇ ਲੱਗਣੇ ਨੇ। ਥੈਂਕ ਯੂ ਸੋ ਮਚ।